سید اسد عباس بخاری چک 38:45 جناب علی عباس علوی چونیا 5:06 خطاب فرمیسے شرکت فرما کے ثواب عظیم حاصل کرے سو اشرم حرم الحرام بستی دعابہ بانی جناب ناصر حسین سمرا صاحب جن کو جناب سید ساجد عباس بخاری 5:30-6 خطاب فرمیسے شرکت فرما کے ثواب عظیم حاصل کرے سو 6 ستمبر با مقام شیر شاہ روڈ مظفر آباد سید زہد آباد شاہ صاحب کو مجلس اعزازی ملک پاکستان دے عظیم مداح خان خطاب فرمیسن شرکت فرما کے ثواب عظیم حاصل کرے سو واجب الاحترام عزت ماں شنشا فضائل احمد صاحب بزرگین دے چشم چراغ ذاکر آل محمد جناب خان تقی عباس قیامت آف مقصود کو بسم اللہ الرحمن الرحیم اللهم كل وليك الحجة ابن الحسن علیہ السلام صلواتك علیہ وعلی آبائه فی هذه الساعة وفی كل ساعة ولیم وحافظم وقائدم وناصرم ودلیلم وعینا حتیٰ تسکنہ الارض کا طوعاً وتمتعہ فیہا طویلا الہی پرآشوب دور مومنین دی محافظت فرما آمین ملت دے اسیران نو رہائی عطا فرما ناموس دی محافظت فرما یوسف سیدہ ولی العصر امام زمن حجت القائم دے ظہور تاجیل فرما آمین ساری اکھاں نو امام زمانہ دی زیارت دے قابل بنا بانیان سامعین حاضرین دی توفیقات وچ اضافہ فرما یا رب محمد و آل محمد صلی علی محمد و آل محمد واجل فرج آل محمد بارویں آقا دی آمد و سلامتی دی خاطر بلند صلوات اپنے اپنے شرعی حاجات دی تکمیل واسطے بلند صلوات اللہم صلی محمد اعوذ باللہ من الشیطان الرجیم بسم اللہ الرحمن الرحیم الحمد للہ الذی نور قلوبنا الصلاۃ والسلام علی اشرف الانبیاء والمرسلین صلوات محمد صاحب تاج والمعراج وال اسمہ مقدس منور مرفوع منقوش فی اللہ والقلم احمد المصطفی صلوات محمد السلام علی وزیرہی و
وخليفته وابن أمه علي بن أبي طالب أمير المؤمنين نار حيدري يا علي مشكل كشا علي زينة المسجد والمنبر فاوت الهدى والبدن والهنين وبير الألم أبي الهزل والحسين سيد الأولياء إمام الهدى أمير المؤمنين قدائي تا وسدي بھلو پیل آئے گی تھوڑے نال پردادار ہی قبر وچ پتہ لگنے غریب دی غربت تے رومن دا جر کیا ہے کمال تسا لوگاں دا آفرین مرحبا جن لوگاں صبح تو گھن کے این ویلے تک ذکر سہائے وعدہ حسین بادشاہ دا رحمان دا نبھائیں دے تسا پہ مالک تواری قدم قدم تے محافظت فرماوے پتران باختوں نے دھیاں دے پردے سلامت رہنے جڑے امت دکھ دیتن آج رو کیا دیئے نہیں بھولدا تیرا بھج دے گھوڑے تلانا دکھی وینے سے السلام السلام علی سیدت جلیلت المخدومت المظلومت المحرومت امیرا سیبیا منبر باب دار بھلو رو رو کے بیٹھا دے اٹھی سا کچاوے چاچا بھیڑی دے کمال تواری محبت ہے بسم اللہ کرا چاچا جی 23 سال دا بڑھڑا کربلا بھین براد چیلم کرن آئیے میرا مزاج جان دیو میں تو یوں ہی پڑھنا ہے مٹیاں تے بہ کے رومن والے مومنوں براد ہی قبر تے آئی 12 میل مربع عزت اج قدم آئے جابر دے نوکر روک نیت میری سین محمل تو لہ پئی مظفر گڑھ لیو دور دور تو آئے مومنو بھائی جان جد میری سین قبر تے آئی کائی بی بی وارے دی قبر تے گئی کائی بی بی پتر دی قبر تے گئی کائی بی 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 را دی قبر تے گئی ایک بیمار جڑا ٹر دو یا چاچے دی قبر تے آیا دے ایک لالا قبر تو باہرا سنیاڑی نا بارا چو بھیڑ کےڑی ای کیا بات ہے تواری زندگی دراز جی چاچا میں نو کنا دے قبر تو باہرا سنیاڑی نا چو بھیڑ کےڑی ای قبر حلیے چاچے دی قبر تے آدھا بیٹھا ہے جڑے بزرگ بیٹھے ہو نوجوان ہوتا رہی سے دے ماتم دی ستر بھائی کمر رو رو کے آدھا بیٹھا ہے اٹھی زام کچاوے چاچا بھیڑی دے تے میں دکھا گئی جگار بزارے ہائی اتنی بھیڑ بیار دے ویچنال ٹور سنگ دے شتار سوار رو گیا دے کے دزاں اس بھیڑ دے ویچ ٹورے شمرنے پیدل تا
ते मेरे थके होए परदादार ओ रे बागिया दी मैं कुमत नाने दी मैं दवतान ते वन्या क्या खबर थी लहू बन के हमेशा के लिए शाम सज्जाद की आंखों में ठहर जाएगी हिम्मत है दूसरा लोगों की मेरा ख्याल है सुबह 8 बजे की मजलिस शुरू है आफरीन है तुसा लोगों का ये 12 घंटे बह के जिक्र सुवाए वे तुहाडे इम्तिहान नहीं गिनना मैं अपनी वादत दे किस्सा मुकम्मल करन वास्ते मैं 4 वैण पढ़ने ना ही रोसो मुतमैन खड़ा जो ये वेले तुहाडा बह बनना ही बड़ी बात सादात वगैरह सादात क्या दुख दसा 28 रजब नवतंत टुरी गैरतमंदों 16 रबीउल अव्वल नूं दमिश्क पहुंची नौकर दियां 17 गौर नाल सुन सो थके तुस बैठे हो 16 रबीउल अव्वल को 1441 मील दा पंदे करबला तू शाम तक उन सफर मेरी सैन दा 28,000 मील सफर करके उन शहर नूं फतह कीता जिथे पुत्रां नाई आवण उत्थां धी आ गई नहीं चलो कोशिश करें ना जिथा पुत्रां नाई आवना ये पुत्रां ने आवण दा माहौल नाई उत्थां धी आ खड़ी इज्जत वाले मोमनो मैं कोशिश करे सा चूंकि मैं तस्वाब पैदा करना मेरे जिक्र या मेरी तरुनम का नाम मजले से इमाम हुसैन नहीं तुहाडे दिल दे दर्द का नाम है मजले से इमाम हुसैन चूंकि तुहाडे दिल च कबर इमाम हुसैन है मेरे वतन दे शरफा मेरी सैन कैद रही तकरीबन साल बाद मेरी सैन दे जेवर लथे इन्ना अपनी मर्जी नाल नल है मेरी सैन दे खुतबे खा गए इन्ना अपनी मर्जी नाल मेरी सैन दे देवर नहीं लाए मेरी सैन खुतबे इहो जे पढ़ गई आई कि शाम दमिश्क नूं फतह कर गई आई ये सिर्फ फाते शाम नहीं ये विरा दे फिक्र को जिंदा करन वाली बहन है ये बहन नौंदी अज हुसैन दा नाम कोई ना चाहता जे हुसैन दा नाम ना चाहता बोलो यजीद दा चैलेंज हुसैन नाल तां नहीं यजीद दा चैलेंज तौहीद नूं आई यजीद दा चैलेंज रिसालत को आई पूरे खानदान दी हिस्ट्री देख गिनसो कुरैश के 2 कबीले किताब दा नां है उस च इन्हां दे खानदान दे जिहड़े बुजुर्ग हन उन्हें आखा कोई वही नहीं कोई दीन नहीं बनी हाशिम दा ढोंग आई करबला च हुसैन दसा जो दीन क्या है शाम च भैन दसा जो हुसैन क्या है जेडे लफ्ज़ सुन दे ना उन्हें वास्ते लफ्ज़ प्यादा शाम च भैन दसा जो हुसैन क्या है कायनात हुसैन दी ममनून है हुसैन भैन दा ममनून ये वजह ही है जो जद बंदे वेंदे ना करबला ते जुमे रात नू करबला पहुंच वेंदे जुमे दी रात नू सैयदा पिछाक अपने हाथ नाल चाचा जी टिकटां करबला दे 12 मील मुरब्बा रियासत च बीबी सटेने जेडे करबला 12 मुरब्बा मील रियासत च मुहब्बत रखदा होवे 14 दी रात च गुजारे समझो ओ जन्नत च दाखिल है और जिस वेले सहरी दा वक्त आंदा है उस वेले अजीब मंजर आंदा है मोमिनीन दिन हुण बतूल दे पुत्र दा शुक्रिया 1.25 लाख करन आए हैं हुण 1.25 लाख नवाद है नाराज न थी वो तुम्हें शाम मनने तू समेरा शुक्रिया अदा कीता है मैं भेण दा शुक्रिया वन अदा करेना इवें लिखो है अस्सलाम वालेका या जबल उल मसाइब ओ दुखां दा पहाड़ सदा सलाम होवी अस्सलाम वालेका या जबल उस सबर ओ सबर दा पहाड़ सदा सलाम होवी कैदा छुट्टियां क्यों वजह क्या बनी ऐसे ढेर सारियां बातन
ਇੱਕ ਤਾਂ ਬੀਬੀ ਦਾ ਖੁਤਬਾ ਖਾ ਗਈ ਹੈ, ਦੂਜਾ ਬੀਬੀ ਦੀਆਂ ਰੱਸੀਆਂ ਪਾ ਕੇ ਜਿਹੜਾ 36 ਸ਼ਹਿਰਾਂ ਦਾ ਸਫ਼ਰ ਕੀਤਾ ਸੀ। ਇਹ ਜਿੱਥੋਂ ਮਾਮਾ ਲੰਘਦੇ ਹਨ ਲੋਕ ਪੁੱਛਦੇ ਤਾਂ ਹਨ ਕਿ ਤਾਜਰ ਤਾਂ ਨਹੀਂ, ਇਹ ਤਾਂ ਕੋਈ ਜੰਗ ਹੋਈ ਹੈ। ਅਤੇ ਲੋਕ ਹੱਸਦੇ ਹਨ, ਢੋਲ ਨਾਲ ਆਉਂਦੇ ਹਨ, ਸਾਨੂੰ ਫਤਿਹ ਹੋਈ ਹੈ। ਉਹਨਾਂ ਦੇ ਗੁਜ਼ਰ ਵੰਜਣ ਦੇ ਬਾਅਦ ਇਹ ਜਿੱਥੋਂ ਜਿੱਥੋਂ ਬੜੀ ਗਲਤੀ ਹੋਈ ਹੈ ਯਜ਼ੀਦ ਕੋਲੋਂ ਕਿ ਜਿੱਥੋਂ ਜਿੱਥੋਂ ਇਹ ਗੁਜ਼ਰਦੇ ਗਏ ਅਤੇ ਧੀਆਂ ਅਲੀ ਦੀਆਂ ਨੂੰ ਬਾਜ਼ਾਰ ਫਿਰਾਂਦੇ ਗਏ, ਫਿਰਾਇਆ ਬਾਜ਼ਾਰ ਨੇ ਕਰੇ ਦੀ ਤਬਲੀਗ ਗਈ ਹੈ। ਪੱਥਰਾਂ ਦੀ ਜ਼ਮਾਨਤ ਨਹੀਂ, ਕਰੇ ਦੀ ਤਬਲੀਗ ਗਈ ਹੈ। ਜਿਸ ਵੀਰਾਨੇ 'ਚ ਗੁਜ਼ਰਿਆ ਬੰਦੇ ਅੰਗੁਸ਼ ਅਤੇ ਬਦਨ ਦਾ ਉਂਗਲੀਆਂ ਪਾ ਕੇ ਆਖੇ ਨਾ, ਜੰਗ ਤਾਂ ਮਰਦਾਂ ਨਾਲ ਆਉਂਦੀ, ਇਹਨਾਂ ਤਾਂ ਪਰਦਾਦਾਰ ਹੀ ਕੈਦ ਕੀਤੇ ਨੇ। ਵਤ ਦੇ ਦੇਣ ਜੋ ਬੱਚੇ ਉੱਠਾਂ ਤੋਂ ਜਣਦੇ। ਮੈਂ ਦੁਆ ਮੰਗਦਾ ਮੌਲਾ ਇਹਨਾਂ ਲੋਕਾਂ ਕੋਲ ਇੱਕ ਦਫ਼ਾ ਸ਼ਾਮ ਗਏ ਨੂੰ ਅਤੇ ਕਰਬਲਾ ਧੀਆਂ ਭੈਣਾਂ ਨਾਲ ਵੰਨਣ ਅਤੇ ਅੱਖੀ ਨਾਲ ਵੰਨ ਦੇਖੋ, ਸਾਦਾਤ ਦੇ ਰਸਤੇ 'ਤੇ ਬੱਚੇ ਦਫਨਣ, ਧੀਆਂ ਦਫਨਣ, ਜਿੱਥਾਂ ਜਣਦੀਆਂ ਰਹੀਆਂ ਨੂੰ ਉੱਥੇ ਦਫਨ ਕਰਕੇ ਆਦਾ ਰਾਂਝ ਨਾ ਥੀ ਵਾਇਆ, ਮੇਰੇ ਕੋਲ ਕਫਨ ਕੋਈ ਨਹੀਂ, ਮੈਂ ਅੱਗੇ ਢੇਰ ਬੇਕਫਨ ਸਮਾਈਆ ਨਾ। ਸਾਦਾਤ ਮੋਮਿਨੀਨ ਮੇਰੀ ਸਹਿਣ, ਇੱਕ ਤਾਂ ਲੋਕ ਫਿਰ ਤਜੱਸਸ ਭਰੀਆਂ ਨਿਗਾਹਾਂ ਨਾਲ ਪੁੱਛਦੇ ਹਨ, ਵੈਸੇ ਪੁੱਛੇ ਨਾ ਕੌਣ ਮਾਰੇ, ਮਦੀਨੇ ਦਾ ਬਾਦਸ਼ਾਹ ਆਈ ਕਿੱਥਾਂ ਮਾਰੇ, ਕਰਬਲਾ ਇਹ ਲਸ਼ਕਰ ਕੇ ਆਏ, ਜਿਹੜੇ ਬਚ ਗਏ ਉਹਨੂੰ ਸ਼ਾਮ ਪਵੇ, ਕਦੋਂ ਜੰਗ ਹੋਈ ਹੈ ਡਾ ਮੁਹਰਮ। ਯਕੀਨ ਕਰੋ ਜਦੋਂ ਮੇਰਾ ਪੜ੍ਹਨ 'ਤੇ ਦਿਲ ਹੋਵੇ ਨਾ, ਅੱਜ ਮੇਰਾ ਪੜ੍ਹਨ 'ਤੇ ਦਿਲ ਹੈ, ਇਹ ਨਹੀਂ ਰੋਸੋ ਨੂੰ ਰੋਸੋ ਤੁਹਾਡੀ ਮਰਜ਼ੀ ਦੀ ਗੱਲ ਹੈ, ਮੈਂ ਖੜਾ ਹੀ ਰਹਾਂ ਅਤੇ ਪਹਾੜਾਂ ਵਾਲਾ ਮਜ਼ਮੂਨ। ਕਦੀ ਕਦੀ ਉਹ ਵਕਤ ਆਉਂਦਾ ਜੋ ਮਜ਼ਮੂਨ ਅਸਾਂ ਕੋ ਆਪ ਜਾਨ ਛੁਡਾਵਣੀ ਪੈ ਪੈਂਦੀ, ਅਤੇ ਕਦੀ ਕਦੀ ਉਹ ਆਉਂਦਾ ਜੋ ਅਸਾਂ ਦੇ ਵੀ ਪੜ੍ਹੀਏ। ਸਾਦਾਤ ਵਗੈਰੇ ਸਾਦਾਤ ਕਿੱਥਾਂ ਜੰਗ ਹੋਈ ਹੈ, ਕਰਬਲਾ ਕਦਾਂ, ਡਾ ਮੁਹਰਮ, ਇਹ ਇੱਥੋਂ ਕਰਬਲਾ ਕਈ ਆਖੇ ਨਾ 100 ਮੀਲ ਹੈ, ਉਹ ਆਖੇ ਨਾ 54 ਮੀਲ ਦਾ ਸਫ਼ਰ ਬਣਦਾ ਹੈ ਹਰ ਰੋਜ਼ ਦਾ, ਕਿਤਨਾ 54 ਮੀਲ ਦਾ ਇਹ ਰੋਜ਼ਾਨਾ ਦਾ ਇਹਨਾਂ ਦਾ ਬਣਦਾ ਸਫ਼ਰ। ਅਤੇ ਇਹ ਸਮਝ ਨਹੀਂ ਆਉਂਦੀ ਕਿਉਂਕਿ 1441 ਮੀਲ ਦੇ ਪੰਧ ਨੂੰ ਅਗਰ 28 ਦਿਨ 'ਤੇ ਕੈਲਕੂਲੇਸ਼ਨ ਕਰੋ ਤਾਂ ਫਿਰ 54 ਮੀਲ ਬਣਦਾ। ਇਹ ਰਿਵਾਇਤ ਹੀ ਹੈ ਜੋ ਬੀਬੀ 28 ਸਫ਼ਰ 18 ਸਫ਼ਰ ਤੱਕ ਕੂਫੇ ਰਹੀ ਹੈ। ਦੂਜੀ ਰਿਵਾਇਤ ਹੈ ਜੋ ਬੀਬੀ 36 ਦਿਨ ਸ਼ਾਮ ਵਹਿੰਦੇ ਲਾਇਆ, 28 ਦਿਨ ਵਾਲੀ ਰਿਵਾਇਤ ਮੁਤਾਬਿਕ ਚਾਚਾ ਜੀ ਨੌਜਵਾਨੋ ਵੀਰੋ ਕਿਤਨਾ ਬਣਦਾ 54 ਮੀਲ। ਇਹ 54 ਮੀਲ ਦਾ ਆਖੇ ਨਾ 100 ਮੀਲ ਇੱਥੋਂ ਇਹ ਕਰਬਲਾ, ਇਹ ਫਿਰ ਰਹਿ ਕਿੱਥਨ, ਵਤਨ ਟੁਰ ਗਏ ਨਹੀਂ, ਕੂਫੇ ਕੈਦ ਰਹੀਆਂ, ਹੁਣ ਕਿਹੜੇ ਪਈਆਂ ਵਹਿੰਦੀਆਂ, ਸ਼ਾਮ ਪਈਆਂ ਵਹਿੰਦੀਆਂ। ਸ਼ਾਮ ਪਹੁੰਚ ਗਈ ਜਿਨ੍ਹਾਂ ਨੂੰ ਨਾ ਪਤਾ ਜੋ ਸਹਿਰਾ 'ਚ ਕੌਣ ਕੁੱਠਾ ਹੈ, ਉਹ ਭੈਣ 28 ਦਿਨਾਂ 'ਚ ਜ਼ਾਹਿਰ ਕਰ ਗਈ ਜੋ ਨਮਾਜ਼ੀ ਮਾਰੇ ਬਾਗੀ ਨਹੀਂ ਮਾਰੇ। ਫਿਰ ਇਹਨਾਂ ਬਾਜ਼ਾਰਾਂ ਦਰਬਾਰਾਂ 'ਚੋਂ ਜ਼ਿੰਦਾਨ ਉਹ ਦਿੱਤਾ ਜਿਹੜਾ ਰਸਤੇ 'ਤੇ ਆਈ, ਬੋਲੋ ਕਿੱਥਾਂ, ਮੇਰੇ ਨਾਲ ਥੋੜ੍ਹਾ ਸਫ਼ਰ ਕਰੋ, ਮੇਰਾ ਘਰ ਹੈ, ਮੇਰਾ ਵਤਨ ਹੈ ਮੁਜ਼ੱਫਰਗੜ੍ਹ ਹੈ। ਪੁੱਛੇ ਨਾ ਸਾਦਾਤ ਮੋਮਿਨੀਨ, ਜ਼ਿੰਦਾਨ ਉਹ ਦਿੱਤਾ ਨੇ ਜਿਹਦੀ ਛੱਤ ਕੋਈ ਨਾ ਆਈ ਰਸਤੇ 'ਤੇ ਆਈ, ਇਹਨਾਂ ਦੀ ਮਨਾ ਆਈ ਕੋਈ ਨਾ ਗੁਜ਼ਰੇ। ਇਹ ਛੋਟੇ ਬੱਚਿਆਂ ਨੂੰ ਮਨਾ ਹੀ ਕਰੋ ਨਾ, ਛੋਟੇ ਬੱਚਿਆਂ ਦੀ ਕੋਸ਼ਿਸ਼ ਹੁੰਦੀ ਹੈ, ਅਸੋ ਕੰਮ ਵੇਖੀਏ। ਜਿਹੜਾ ਜ਼ਿੰਦਾਨ ਦੇ ਡਰ ਤੋਂ ਗੁਜ਼ਰੇ ਨਾ, ਵਤ ਹੈਰਤ ਨਾਲ ਵੇਖੇ ਨਾ, ਉਹਦੇ ਕੰਨ ਜ਼ਖਮੀ ਉਹ ਰਤ ਰੋਂਦੇ, ਨਾਲ 5 ਸਾਲਾਂ ਦਾ ਪੁੱਤਰ ਜਿਹਦੇ ਵਾਲ ਸੁਫੈਦ। ਇਹ ਜਿਹੜਾ ਰਮਜ਼ੀ ਹੈ ਨਾ, ਦੁੱਖੀ ਤਾਰੇ ਵੈਣ ਨਿਕਲਦੇ ਪੈਣ, ਮੈਂ ਆਖਿਰ ਸੁਣਦਾ ਨਾ ਖੜਾ। ਸਾਦਾਤ ਮੋਮਿਨੀਨ ਫਿਰ ਕਿਆ ਆਖੇ ਨਾ, ਉਹ ਆਖੇ ਨਾ ਗੜ ਵੱਲਦੇ ਹਨ, ਮਾਵਾਂ ਪੁੱਛੇ ਨਾ ਬੇਟਾ ਤੁਸਾਂ ਪਰੇਸ਼ਾਨ ਰੁਨੇ ਹੋ, ਆਖੇ ਨਾ ਨਹੀਂ ਅੰਮਾ, ਅਸਾਂ ਦੇਖੇ ਜ਼ਿੰਦਾਨ ਦੇ ਦਰ 'ਤੇ ਜਿਹੜੇ ਕੈਦੀ ਹਨ, ਅੰਮਾ ਹਰ ਜ਼ਖਮੀ ਦਾ ਇਲਾਜ ਹੁੰਦਾ, ਕਿਆ ਇੱਥੇ ਰਫਾਈਦਾਰੇ ਕੋਈ ਨਹੀਂ ਜਿਹੜੇ ਇਹਨਾਂ ਗਰੀਬਾਂ ਦਾ ਇਲਾਜ ਕਰਾਏ ਨਾ। ਔਰਤਾਂ ਆਖੇ ਨਾ ਕੌਣ, ਅੰਮਾ ਜਿਹੜੇ ਬਾਜ਼ਾਰ 'ਚ ਗੁਜ਼ਰੇ ਹਨ, ਜਿਨ੍ਹਾਂ 'ਤੇ ਔਰਤਾਂ ਪੱਥਰ ਸੱਟੇ ਹਨ ਅਤੇ ਭਾ ਸੱਟੀਆਂ ਨੇ,
ਉਹ ਕਹੇ ਦਿਨ ਅੱਛਾ ਉਹਨਾਂ ਦੀ ਗੁਰਬਤ ਡਿੱਠੀ ਵੇ ਆਖਿਰ ਮਾਂ ਦੀ ਮਮਤਾ ਮਜਬੂਰ ਕਰਿਆ ਔਰਤ ਬੱਚਿਆਂ ਨੂੰ ਹਾਂ ਨਾ ਲਾਵੇ ਨਾ ਕਿ ਨਾ ਬੱਚਿਆਂ ਦੀਆਂ ਉਂਗਲੀਆਂ ਨੱਪ ਕੇ ਅਤੇ ਪੁੱਛੇ ਨਾ ਬਿਮਾਰ ਕੋਲੋਂ ਆ ਖੜੇ ਨਾ ਕਿਉਂਕਿ ਬੀਬੀ ਨੂੰ ਬੜਾ ਪਿਆਰ ਆਈ ਵਿਰਾਹ ਨਾਲ ਭੈਣਾਂ ਨੂੰ ਆਉਂਦਾ ਵਿਰਾਵਾਂ ਨਾਲ ਪਿਆਰ ਚੰਗੇ ਘਰਾਣੇ ਨਹੀਂ ਆਉਂਦੀਆਂ ਵਿਰਾਵਾਂ ਨਾਲ ਬਹੁਤ ਜ਼ਿਆਦਾ ਮੁਹੱਬਤ ਕਰਦੀਆਂ ਸਾਦਾਤ ਮੋਮਿਨੀਨ ਇਮਾਮ ਹੁਸੈਨ ਅਲੈਹਿ ਸਲਾਮ ਨਾਲ ਆਲੀਆ ਨੂੰ ਮੁਹੱਬਤ ਆਈ ਮਾਸੂਮਨ ਵੀਰ ਸਜਾਦ ਨਾਲ ਮੁਹੱਬਤ ਆਈ ਜਿੱਥੋਂ ਹੀ ਪਾਣੀ ਮਿਲੇ ਪੀਂਦੀ ਨਾ ਆਈ ਮੇਰਾ ਕੋਲੋਂ ਆਵੇ ਆਖੇ ਹੱਥ ਵਧਾ ਬਦਨ ਨਫੀਸ ਆਈ ਆ ਮੈਂ ਤੇਰੇ ਕੜੀਆਂ 'ਤੇ ਪਾਣੀ ਪਾਵਾਂ ਤੇਰੇ ਜ਼ੰਜੀਰ ਤਪ ਗਏ ਮੇਰੀ ਸ਼ਾਇਣ ਕਿਆ ਬਾਤ ਹੈ ਵਾਹਿਦ ਮਲ ਜ਼ਿਕਰ ਇਮਾਮ ਹੁਸੈਨ ਜਿੱਥੇ ਰੋਂਦੀਆਂ ਅੱਖਾਂ ਸੋਹਣੀਆਂ ਲੱਗਦੀਆਂ ਵਰਸੇ ਅੱਲਾ ਤੁਹਾਡੇ ਬਾਬੇ ਦਰਜਾਤ ਬੁਲੰਦ ਕਰੇ ਤੁਹਾਡੇ ਮਰਹੂਮੀ ਦੇ ਦਰਜਾਤ ਬੁਲੰਦ ਹੋਣ ਅੱਲਾ ਤੁਹਾਡੀ ਔਲਾਦ ਨੂੰ ਨੇਕ ਲਾਇਕ ਬਣਾਵੇ ਜਿਸ ਵੇਲੇ ਔਰਤਾਂ ਆਈਆਂ ਇਹ ਇੱਥਾਂ ਬਹਿਣ ਖੜੀ ਹੈ ਇੱਥਾਂ ਬਿਮਾਰ ਬੈਠਾ ਔਰਤਾਂ ਸਵਾਲ ਕਰਕੇ ਆਦੀਆਂ ਬਿਮਾਰ ਤੁਹਾਡਾ ਵਤਨ ਕਿਹੜਾ ਹੈ ਅਤੇ ਮੇਰੇ ਇਮਾਮ ਦੇ ਜਵਾਬ ਦੇਵਣ ਤੋਂ ਪਹਿਲੇ ਬਹਿਣ ਬੁਲੈਂਦੀ ਆਈ ਕਦਾਂ ਹੀ ਵਤਨ ਮਦੀਨਾ ਹੁੰਦਾ ਆਈ ਸਹੀ ਵੱਤ ਔਰਤਾਂ ਪੁੱਛੇ ਨਾ ਵਤਨ ਕਦਾਂ ਵੰਡਣੇ ਬੀਬੀ ਆਖੇ ਸਵਾਲ ਮੇਰੇ ਮੁਤਲਕਾ ਨਹੀਂ ਇਹ ਸਵਾਲ ਮੇਰੇ ਵੀਰ ਦੇ ਮੁਤਲਕ ਹੈ ਬਿਮਾਰ ਕਦਾਂ ਵਤਨ ਵੰਡਣੇ ਸਹੀ ਦਾ ਆਖੇ ਉਹ ਵੇਲੇ ਪੁੱਛਾ ਹੈ ਜਦ ਇਹ ਨਖੜੀ ਹੋਵੇ ਬਿਸਮਿਲ੍ਲਾ ਕਰਾਂ ਜ਼ਿੰਦਗੀ ਹੋਣੀ ਜ਼ਿੰਦਗੀ ਹੋਣੀ ਜਿੱਦਾਂ ਇਹ ਨਾ ਖੜੀ ਹੋਵੇ ਬੀਬੀਆਂ ਤੁਹਾਡੇ ਹਿੱਸੇ ਦਾ ਬਹਿਣ ਹੈ ਮੋਮਿਨ ਰੋ ਪਵਨ ਸਲਾਮ ਹੈ ਔਰਤਾਂ ਪੁੱਛੇ ਨਾ ਬਿਮਾਰ ਦੱਸਾਂ ਕਦਾਂ ਵਤਨ ਵੰਡਣਾ ਸੈਦ ਆਖਿਆ ਤਦਾਂ ਪੁੱਛਿਆ ਜਿੱਦਾਂ ਇਹ ਨਾ ਖੜੀ ਹੋਵੇ ਔਰਤਾਂ ਇੰਤਜ਼ਾਰ ਕਰਦੀਆਂ ਰਹੀਆਂ ਮੌਤ ਦੇ ਮੁੱਕੇ ਵਕਤ ਗੁਜ਼ਰੇਂਦੇ ਰਹੇ ਇੱਕ ਦਿਨ ਐਸਾ ਆਏ ਜ਼ਾਕਰੀ ਦੀਆਂ ਸਤਰਾਂ ਵਾਸਤੇ ਰੱਬ ਤੋਂ ਮੈਂ ਉਹ ਰੱਬ ਖੜਾ ਪੜਦਾ ਕੋਸ਼ਿਸ਼ ਖੜਾ ਕਰੇ ਨਾ ਇਹ ਚੀਜ਼ ਥੋੜ੍ਹੇ ਲੋਕਾਂ 'ਚ ਜਿਹੜੇ ਰੱਬ ਨਾਲ ਰੱਬ ਕੋ ਟੱਚਦੇ ਨੇ ਮਿੱਟੀਆਂ 'ਤੇ ਬਹਿ ਕੇ ਰੋਵਣ ਵਾਲੇ ਲੋਕੋਂ ਸਾਦਾਤ ਵਗੈਰੇ ਸਾਦਾਤ ਬਿਮਾਰ ਕੋਲੋਂ ਆ ਕੇ ਇੱਕ ਨਹੀਂ ਐਸਾ ਔਰਤਾਂ ਪੁੱਛਾ ਮੁਸਾਫਿਰ ਅੱਜ ਤਨਹਾਈ ਏ ਅੱਜ ਪਿਓ ਪੁੱਤਰੋ ਦਸਾਓ ਕਦਾਂ ਵਤਨ ਵੰਡਣਾ ਮੇਰੇ ਇਮਾਮ ਆਖੇ ਅੱਜ ਹੌਸਲੇ ਨਾਲ ਸਵਾਲ ਕਰੋ ਬਿਮਾਰ ਮੈਂ ਤਾਂ ਬਹਿਣ ਆਵ ਨਹੀਂ ਮੇਰੇ ਇਮਾਮ ਫਰਮਾਇੰਦੇ ਨਹੀਂ ਬਿਮਾਰ ਏ ਸੈਯਦਾ ਦਾ ਨਹੀਂ ਇੱਕ ਬਈ ਨੂੰ ਦੇਖ ਕੇ ਆਦੇ ਅੱਛਾ ਵਤਨ ਲੱਗੀ ਗਈ ਉਸ ਮੇਰੇ ਇਮਾਮ ਆਦਨ ਉਸ ਤੋਂ ਵਧੀਆ ਢੇਰ ਪਰਦੇਦਾਰ ਇੱਥੇ ਮੌਜੂਦ ਅੱਛਾ ਬਿਮਾਰ ਫਿਰ ਬਹਿਣ ਕਿਹੜੇ ਮੇਰੇ ਤਾਂ ਮਰ ਗਈ ਮੁਸਾਫਿਰ ਕੋਈ ਮਰੇ ਲੋਕ ਇਤਲਾਹ ਦੇ ਨਾਲ ਮੁਸਾਫਰਾਂ ਵਾਲਾ ਕਬਰਿਸਤਾਨ ਏ ਪਤਾ ਤਾਂ ਲੱਗਿਆ ਜੋ ਬਹਿਣ ਤੇਰੀ ਟੁਰ ਗਈ ਮੇਰੇ ਇਮਾਮ ਆਦਨ ਬਾਬੂ ਖੜਾ ਸਾਦਾ ਤੂੰ ਕਹਿ ਰਹੇ ਸਾਦਾਤ ਮੇਰੇ ਇਮਾਮ ਆਦਨ ਘਰ ਵਜਾਏ ਵਾਰਸਾਂ ਤੋਂ ਪੁੱਛਾ ਹੈ ਜਦਾਂ ਜੁਮਾ ਪੜ ਕੇ ਵੱਲਿਆ ਕੋਈ ਮੁਸਾਫਿਰ ਸਰ ਤੇ ਗੰਢੜੀ ਚਾਈ ਖੜਾ ਆਈ ਬਿਸਮਿਲ੍ਲਾ ਕਰਾਂ ਬਿਸਮਿਲ੍ਲਾ ਕਰਾਂ ਇੱਕ ਮਨਜ਼ਲ ਵਧਾਵੀ ਬਹਿਣ ਦੇ ਕਰੀਬ ਆਵੀ ਆਵਾਜ਼ ਆਈਏ ਜਿੱਦਾਂ ਜੁਮਾ ਪੜ ਕੇ ਵੱਲੇ ਹੈ ਕੋਈ ਮੁਸਾਫਿਰ ਆਈ ਜਿਹੜਾ ਸਾਮਾਨ ਚਾਈ ਖੜਾ ਆਈ ਮੇਰੇ ਇਮਾਮ ਫਰਮਾਇੰਦੇ ਨੇ ਉਹ ਸਾਮਾਨ ਨਾ ਆਈ ਮੈਂ ਭੇਣ ਦਾ ਮਈਆ ਚਾਈ ਖੜਾ ਇੱਜ਼ਤ ਵਾਲੇ ਅਜ਼ਾਦਾਰੋਂ ਇਹ ਹਾਲਾਤ ਦੇਖ ਕੇ ਤੇ ਜਿਹੜੇ ਲੋਕਾਂ ਡਿੱਠਾ ਆਈ ਜੋ ਬਾਜ਼ਾਰ 'ਚੋਂ ਗੁਜ਼ਰੀਆਂ ਇਵੇਂ ਨਹੀਂ ਲੱਗੀਆਂ ਗਈਆਂ ਕਈ ਲੋਕ ਹੈ ਜਿਹੜੇ ਕੋਸ਼ਿਸ਼ ਕਰਦੇ ਨਾ ਸੱਕੇ ਦੀ ਖਸ ਗਿਣੀਏ ਅਸਾਂ ਵਤਨ ਪਹੁੰਚਾਈਏ ਜੋ ਮੁਹੰਮਦ ਦੀਆਂ ਧੀਆਂ ਉਹ ਲੋਕਾਂ ਦਾ ਵਸ ਨਾ ਚੱਲਦਾ ਜੰਗਾਂ ਹੀ ਹੋਈਆਂ ਜਿੱਥੇ ਬੀਬੀ ਜਦੋਂ ਗਈ ਹੈ ਨਾ ਸ਼ਾਮ ਇਵੇਂ ਕਾਫਲਾ ਨਹੀਂ ਲੱਗਾ ਗਿਆ ਕਈ ਲੋਕ ਹੈ ਜਿਹਨਾਂ ਨਜ਼ਰਾਨਾ ਪੇਸ਼ ਕੀਤਾ ਜਾਨ ਦਾ ਲੋਕ ਤਾਰੀਖ ਹੈ ਪੂਰੀ ਹਿਸਟਰੀ ਹੈ ਮੈਂ ਆਪੂ ਨਾ ਖੜਾ ਦਾ ਲੇਕਿਨ ਉਹਨਾਂ ਮਸਕੀਨਾਂ ਦਾ ਵਸ ਨਾ ਚੱਲਦਾ ਇਹਨਾਂ ਦੇ ਕੋਲ ਫੌਜ ਜ਼ਿਆਦਾ ਆਈ ਇਹਨਾਂ ਦੇ ਕੋਲ ਇਲਾਕਿਆਂ ਵਾਲੇ ਲੋਕਾਂ ਦੀ ਹਿਮਾਇਤ ਢੇਰ ਆਈ ਗੈਰਤਮੰਦੋਂ
ਜਦੋਂ ਮੇਰੀ ਸੈਣ ਦੇ ਟੁਰ ਵੰਜਣ ਦੇ ਬਾਅਦ ਜਦੋਂ ਸ਼ਾਮ ਲੱਗੀ ਗਈ, ਇਹਨੇ ਨਾ ਹੀ ਆਉਂਦਾ ਜੋ ਅੱਜ ਸ਼ਾਇਦਾ ਵੀਹ ਦਾਕਰ ਸੱਡੇਨ, ਬਾਨੀਆਂ ਨੇ ਤ੍ਰੀਹ ਦਾਕਰ ਸੱਡੇਨ, ਇਹ ਦੌਰ ਨਾ ਹੀ। ਦੌਰ ਕਿਵੇਂ ਆਉਂਦਾ ਹੀ? ਲੋਕ ਦਰਵਾਜ਼ੇ ਬੰਦ ਚ ਕਰਦੇ ਹਨ, ਚਿਰਾਗ ਬੰਦ ਚ ਕਰਦੇ ਹਨ। ਇੱਕੋ ਬੰਦਾ ਉੱਠੀ ਕੇ ਆਖਿਆ ਨਹੀਂ ਭੁੱਲਦਾ ਭੈਣ, 70 ਕਦਮ ਤੇ ਖੜ ਕੇ ਵੀਰ ਮਰੀਂਦਾ ਕਿਵੇਂ ਡਿੱਠਾ। ਇਹ ਇੱਥੇ ਵਿਰਾ ਮਰੀਂਦਾ ਪਿਓ ਹੋਵੇ ਤੇ ਇੱਥੇ ਭੈਣ ਬੈਠੀ ਹੋਵੇ, ਬਰਦਾਸ਼ਤ ਕਰ ਵੈਸੀ। ਭੈਣ ਨੂੰ ਚਾਦਰ ਯਾਦ ਨਾ ਰਾਸੀ, ਲੇਕਿਨ ਕੋਈ ਇਹਦੀ ਹੌਸਲੇ ਵਾਲੀ ਆਈ, 70 ਕਦਮ ਤੇ ਖੜ ਕੇ ਆਖਸ ਚੁੱਪ ਕਰਕੇ ਕੁਛ ਵੰਜੇ, ਕਾਤਿਲ ਦੀ ਮਿੰਨਤ ਨਾ ਕਰੇ ਮੈਂ ਬਾਹਰ ਨਾ ਆਉਂਦੀ, ਹਾਏ ਮੈਂ ਬਾਹਰ ਨਾ ਆਉਂਦੀ। ਇਹਦਾ ਹੌਸਲਾ ਨਹੀਂ ਸਮਝ ਆਉਂਦੀ, ਪੁੱਤਰ ਦੀ ਲਾਸ਼ ਪਿਊ ਸੀਨੇ ਨਾਲ ਕਿਉਂ ਲਾਈ? ਵੱਤ ਔਰਤਾਂ ਆਖਣਾ ਮਰਦ ਇਹ ਜ਼ਿਕਰ ਦੱਸਿਲ ਨਹੀਂ ਫਿਰ ਵਹਿੰਦਾ ਹੀ ਰੋਂਦੇ ਰੋਂਦੇ, ਤੇ ਲੋਕ ਹਿੱਕੇ ਹਿੱਕੇ 70 ਤੇ ਰੋਂਦੇ ਹਨ। ਸਾਦਾਤ ਮੋਮਿਨ, ਐਸਾ ਦੌਰ ਆਇਆ, ਗੱਲ ਫੈਲਦੀ ਫੈਲਦੀ, ਲੋਕ ਆਖਿਆ ਜ਼ਿੰਦਾਨ ਵਿੱਚ ਪਤਾ ਕਰੋ ਕਿੱਥਾਂ ਕਹਿ ਦੇਣ, ਕਿੰਨਾ ਲੋਕ ਪਤਾ ਕੀਤਾ ਕਰਬਲਾ ਤੋਂ ਹੁਣ ਕਬਰਾਂ ਬਣ ਗਈਆਂ, ਬੇਕਫਨ ਛੋੜ ਗਈ ਹੈ, ਕੂਫੇ ਹੈ, ਕੂਫੇ 'ਚ ਪਤਾ ਲੱਗਾ ਸ਼ਾਮ ਟੁਰ ਗਈਆਂ। ਇਹਨਾਂ ਫਿਰ ਜਿਤਨੇ ਇਲਾਕੇ ਹਨ ਲੋਕਾਂ ਜ਼ਿੰਦਾਨ ਡਿੱਠੇ, ਲੋਕ ਸਫ਼ਰ ਕਰੇਂਦੇ ਕਰੇਂਦੇ ਉਸ ਵੇਲੇ ਸ਼ਹਿਰ ਆਉਂਦੇ ਹਨ ਫਸੀਲ ਨੁਮਾ, ਕਿਲ੍ਹਾ ਨੁਮਾ, ਦਰਵਾਜ਼ੇ ਆਉਂਦੇ ਹਨ ਬੰਦ, ਮਗਰਬ ਦੇ ਟਾਈਮ ਦਰਵਾਜ਼ੇ ਬੰਦ ਹੋ ਜਾਂਦੇ ਹਨ। ਜਦੋਂ ਲੋਕ ਪਹੁੰਚੇ ਉਹਨਾਂ ਆਖੇ ਇਤਜਾਜ ਕਰੋ, ਲੋਕ ਪਹੁੰਚੇ ਦਰਵਾਜ਼ੇ ਬੰਦ, ਪਤਾ ਲੱਗਾ ਯਜ਼ੀਦ ਮਲਾਉਣ ਦੀ ਇਹ ਜਿਹੜੇ ਹਨ ਖੁਫੀਆ ਲੋਕ, ਉਹਨਾਂ ਦੱਸਾ ਉਹਨਾਂ ਆਖੇ ਯਜ਼ੀਦ ਤੇਰੀ ਹਕੂਮਤ ਅੱਗੇ ਆਉਂਦੇ ਖੁਤਬੇ ਮੁਕਾ ਗਏ ਅਤੇ ਹੁਣ ਤੇਰੀ ਮਜ਼ੀਦ ਹਕੂਮਤ ਖਤਮ ਥੀ ਵੈਸੀ, ਕੋਸ਼ਿਸ਼ ਕਰ ਇਹਨਾਂ ਨਾਲ ਇਹ ਵਤਨ ਕੋਈ ਰਾਸਤਾ ਨਿਕਾਲ, ਇਹ ਵਤਨ ਟੁਰ ਵੰਜਣ, ਵਰਨਾ ਤੇਰੀ ਬਦਨਾਮੀ। ਅੱਗੇ 200 ਰਿਆਸਤ ਆਈ, ਬਗਾਵਤਾਂ ਸ਼ੁਰੂ ਥੀ ਗਈਆਂ, 200 ਰਿਆਸਤ ਅਤੇ ਹਕੂਮਤ ਆਈ, 140 ਰਿਆਸਤ ਮੁਸਲਮਾਨਾਂ ਦੀ ਆਈ। ਨੌਜਵਾਨ ਵੀਰੋ, ਬਜ਼ੁਰਗਾਂ ਤੋਂ ਸਤਰਾਂ ਸੁਣੀ ਹੋਈਆਂ, 140 ਰਿਆਸਤ ਮੁਸਲਮਾਨਾਂ ਦੀ ਆਈ ਅਤੇ 60 ਰਿਆਸਤ ਆਈ ਈਸਾਈਆਂ ਦੀ। ਅਤੇ ਈਸਾਈਆਂ ਦੇ ਤੁਹਾਡੇ ਸਾਹਮਣੇ ਨਹੀਂ ਕਿਰਦਾਰ ਤਾਰੀਖ 'ਚ ਜਦੋਂ ਦੇਦੇ ਹਨ, ਕਿਆ ਹੋਈਏ ਜੰਗ ਕਰਬਲਾ ਹੋਈ, ਇਹ ਹਰ ਸਰ ਨੂੰ ਵੇਖ ਕੇ ਜਦੋਂ ਅਲੀ ਅਸਗਰ ਦੇ ਸਰ ਕੋਲ ਆਉਂਦੇ ਹਨ ਅਤੇ ਆਦੇ ਹਨ ਜੰਗ ਨਹੀਂ ਹੋਈ, ਇਹ ਜ਼ੁਲਮ ਹੋਇਆ ਜੋ ਹਰ ਕਹਿੰਦੇ ਮੂੰਹ 'ਚ ਖੂਨ ਵਾਂਦਾ ਇਹਦੇ ਮੂੰਹ 'ਚ ਖੀਰ ਵਾਂਦਾ ਈਸਾਈ। ਅਤੇ 60 ਰਿਆਸਤ ਲੋਕ ਬਾਗੀ ਹੋ ਗਏ, ਵਹਿਣ ਦੇ ਕਰੀਬ ਆ ਗਏ ਆ। ਇਸ ਆਖੇ ਹੁਣ ਕਿਆ ਕਰਾਂ, ਕੋਈ ਰਸੂਲ ਦੀ ਜ਼ਿਆਰਤ ਨਹੀਂ ਹੋਈ। ਮੈਂ ਤਾਂ ਕੋਈ ਆਖੇ ਹੀ ਮਲਾਉਣ ਕੋ ਰਸੂਲ ਦੀ ਜ਼ਿਆਰਤ ਹੋਈ ਨਾ ਬਾਬਾ, ਰਸੂਲ ਮਜਬੂਰ ਨਾਈ, ਰਸੂਲ ਨੂੰ ਧੀਆਂ ਤੇ ਏਡਾ ਏਤਮਾਦ ਆਈ ਕਿ ਅਗਰ ਮਰ ਵੈਸੇ ਸ਼ਾਹਜੀ ਵਤਨ ਦਾ ਨਾਮ ਨਾ ਚੈਸ। ਇਹ ਜੋ 64 ਚੋਂ 12 ਬਚੀਆਂ ਤੇ ਆਖਣੇ ਅਸਾਂ ਵਤਨ ਵੈਨੀ, ਬੋਲੋ ਨਹੀਂ ਆਖਿਆ ਅਸਾਂ ਵਤਨ ਵੈਨੀ? ਇਹ ਜੋ ਬੱਚੇ ਜਣਦੇ ਰਹਿਣ, 84 ਚੋਂ 9 ਵੱਲੇ ਕਬਰਾਂ ਨਾਲ ਕਬਰਾਂ ਹੀ ਨਹੀਂ ਰਲੀਆਂ ਅਤੇ ਸਾਦਾਤ ਵਗੈਰੇ ਸਾਦਾਤ, ਫਿਰ ਕਿਆ ਹੋਇਆ? ਇਸ ਮਲਾਉਣ ਆਖਿਆ ਹੁਣ ਕੀ ਕਰੀਏ, ਰਸੂਲ ਨੂੰ ਧੀਆਂ ਤੇ ਇਹਦਾ ਇਤਮਾਦ ਆਈ, ਅਦਮ ਇਤਮਾਦ ਹੁੰਦਾ ਤਾਂ ਫਿਰ ਰਸੂਲ ਜ਼ਿਆਰਤ ਕਰੇਂਦੇ। ਔਰ ਦੂਸਰੀ ਵਜ੍ਹਾ